दर्शक साथियों, साडा भारत है जिहड़ा इहदे च कई रुत्तां बदलदियां, चार पंज रुत्तां तां असीं जवानी याद है साडे, पर एक रुत्त है जिहड़ी 5 सालां बाद बदलदी है। अज आपां उस रुत्त च कीड़ा वायरस कदों आउंदा है ते उहदे की रंग ढंग है, इहदे बारे गल करनी है। क्योंकि 5 सालां बाद जिहड़ा इह वायरस आउंदा है, इस वायरस नूं पैदा करन पिछे कोई ना किसे सियासती दा किसे होर बंदे दा हाथ हुंदा है। ये कित्थों पैदा हुंदा, किवें हुंदा ते इहनूं लोड़ की हुंदी है, सारे कासे दी अज आपां गल करांगे। पहला आपां वायरस गल करदे हां बलात्कारी वायरस दी। एक बलात्कारी वायरस है जिहड़ा जिहदा पता लगदा है वी जिहड़ा भी उहदा कोई मरीज होवे, क्योंकि असीं दिल्ली जांदे रहे हैं धरने मुजाहरे ते, जिहड़ा दिल्ली लगातार संघर्ष किसान संघर्ष चलिया है, उस संघर्ष 'च असीं जदों जांदे सी उत्थे राह 'च इस वायरस दा टिकाणा सी। उस टिकाणे ते इस वायरस दे मरीजां नूं नक् रगड़दे वी देखिया गया कई वारी, जिन्हों ज़्यादा ही इहदा असर होवे वो उत्थे जाके भी कई बारी नक् रगड़दा देखा गया। जदों दा इह वायरस सिखां पिछे गया उदों तों इहदे जिहड़े मरीज़ है उहनां दा बुखार कुछ अगे नालों थोड़ा जिहा घट होया। पहलां तां उह जदों भी कदे कोई उस वायरस बारे कोई गल करदा सी तां उह मरन मारन ते उतरे आउंदे सी पिंडां दे विच ते होर शहरां 'च। जेकर कोई उस वायरस की गल करता सी भी ये वायरस बड़ा खतरनाक है, तां उह उहदे मरीज ही उहनूं मारन वास्ते धमकियां देण वास्ते आ जांदे सी, उहनां दी इह भी पछाण कीती गई है। ये वायरस औरतां ते ज़्यादा असर करता है। जदों भी कोई प्रोग्राम हुंदा है तां औरतां जिहड़ियां उह इस वायरस दे जदों इन्हां 'च प्रवेश करदा औरतां 'च, तां औरतां नचदियां गाउंदियां ते टपदियां भी देखियां गईयां। ये वायरस पहलां आम करके गुफा 'च पाया जांदा सी, पर अज कल ये वायरस सिखां दे पिछे पाया गया। पर क्योंकि हुण 5 सालां बाद इस वायरस ने आपदा रंग दिखाउणा सी, इस वायरस नूं सिखां दे विच्चों एक खास लैबोरेटरी दे जिन्हां ने इन्हां नूं तैयार किया, लैबोरेटरी ने उस लैब ने इहनूं छड्डता तां कि ये वायरस आ के अपने मरीजां नूं फिर घेर सके ते इस वायरस तों अपने ढंग तरीके नाल कोई कम लिया जा सके। ये वायरस जेकर दिमाग विच चला जावे तां बीमार होण दा बंदे नूं अहसास ही नहीं होण दिंदा, इस करके वो जिहड़ा मरीज आ वो ज़्यादा होर ज़्यादा ते होर ज़्यादा बीमार हुंदा चलिया जांदा। ये वायरस दी जिहड़े ज़्यादा लपेट 'च आ गए वो बेचारे नमर्द भी बने आ। पिछले समें 'च उन्हां ने जदों इस वायरस दा असर कुछ घट होया तां वो जिहड़े मरीज सी वो अदालतां दा दरवाज़ा खड़काउंदे देखे गए। पिछले समें 'च ये कुछ भी वापरिया। ये वायरस जदों किसी शहर 'च आउंदा तां इहदियां जिहड़ियां मरीज औरतां वो अपने सिर दे कपड़िया नाल भी सड़कां नूं साफ़ करदियां देखियां जा सकदियां हैं, क्योंकि वो बहुत ज़्यादा इस वायरस तों प्रभावित हुंदियां, इहदे असर नूं वो लुको नहीं सकदियां। ये वायरस अपनी ताकत सदका 1 करोड़ रोजाना कमाउण दा दावा करदा वी मैं अपनी इस ताकत, क्योंकि ये सब तो वध प्रभावित करदा अपने मरीजां नूं ते उहनां मरीजां तों कम दी वजह ते जां होर किसे वजह दे नाल ये वायरस है जिहड़ा बहुत ज़्यादा उहनां तों कमाई करदा ते 1 करोड़ रुपया रोजाना दा ये कमा सकदा। ये वायरस जे किसी सब्जी 'च जां किसी फल 'च आ जाए तां वह फल है जिहड़ा जां सब्जी है वह 400-500 5,000 जां 10,000 जां 20,000 गुणा मुल ते भी सब्जी जां फल वह विकदा वेख्या गया पिछले समें 'च। ये वायरस एडा खतरनाक है कि इस वायरस ने हुण तक पंजाब 'च बहुत वड्डी पद्धर ते आपो विची कलेश भी कराया, दंगे भी भड़काउण दे पिछे ये वायरस पाया गया।
ਸੋ ਹੁਣ ਆਪਾਂ ਕਰਦੇ ਹਾਂ ਅਗਲੇ ਵਾਇਰਸ ਆਖਿਆ ਜਾਂਦਾ। ਇਹ ਜਿਹੜਾ ਵਾਇਰਸ ਆ ਇਹ ਜਿਹੋ ਜਿਹੀ ਵੀ ਸ਼ਕਲ ਇਸ ਨੂੰ ਧਾਰਨੀ ਪਵੇ ਇਹ ਉਹੋ ਜਿਹੀ ਸ਼ਕਲ ਹੀ ਧਾਰਨ ਦੀ ਮੁਹਾਰਤ ਰੱਖਦਾ। ਇਹ ਆਮ ਕਰਕੇ ਸਾਫ ਸੁਥਰਾ ਰਹਿਣ 'ਚ ਯਕੀਨ ਰੱਖਦਾ, ਮੂੰਹ ਆਮ ਕਰਕੇ ਇਹ ਢੱਕ ਕੇ ਰੱਖਦਾ ਤਾਂ ਕਿ ਇਸ ਵਾਇਰਸ ਨੂੰ ਪਹਿਚਾਣਿਆ ਨਾ ਜਾ ਸਕੇ। ਇਹ ਵਾਇਰਸ ਅੰਗਰੇਜ਼ਾਂ ਨੇ ਆਪਣੀਆਂ ਫੌਜਾਂ ਦੇ ਵਿੱਚ ਤਿਆਰ ਕੀਤਾ ਸੀ, ਫੌਜ ਵਿੱਚੋਂ ਤਿਆਰ ਕਰਕੇ ਇਸ ਵਾਇਰਸ ਨੂੰ ਸਾਡੇ ਸਿੱਖ ਧਰਮ 'ਚ ਛੱਡਿਆ ਗਿਆ ਅਤੇ ਇਹ ਵਾਇਰਸ ਪੈਨਸ਼ਨਾਂ ਵੀ ਲੈਂਦਾ ਰਿਹਾ। ਅਤੇ ਇਸ ਵਾਇਰਸ ਦੇ ਬੁਖਾਰ ਵਾਲੇ ਸਾਥੀ ਆਮ ਕਰਕੇ ਤੁਹਾਨੂੰ ਸੜਕਾਂ 'ਤੇ ਅੰਨ ਪਾਣੀ ਇਕੱਠਾ ਕਰਦੇ ਜਾਂ ਕੋਈ ਲੰਗਰ ਇਕੱਠਾ ਕਰਦੇ ਜਾਂ ਲੰਗਰ ਨੂੰ ਪਹੁੰਚਾਉਂਦੇ ਦੇਖੇ ਜਾ ਸਕਦੇ ਆ। ਇਹ ਵਾਇਰਸ ਆਪਣੀ ਖੁਰਾਕ ਆਪ ਨਹੀਂ ਬਣਾ ਸਕਦਾ, ਇਹ ਵਾਇਰਸ ਨੂੰ ਆਮ ਕਰਕੇ ਦੂਰੋਂ ਦੂਰੋਂ ਬਹੁਤ ਵੱਡੀ ਪੱਧਰ 'ਤੇ ਇਹਦੇ ਮਰੀਜ਼ ਆ ਜਿਹੜੇ ਉਹ ਇਹਦੇ ਵਾਸਤੇ ਪੱਕਿਆ ਇਹ ਵਾਇਰਸ ਭੋਰੇ ਆਦਿ ਬਣਾ ਕੇ ਰਹਿਣ ਦਾ ਸ਼ੌਕੀਨ ਹੈ। ਇਹ ਵਾਇਰਸ ਸੋਨੇ ਅਤੇ NRI ਸਾਥੀਆਂ ਨੂੰ ਬਹੁਤ ਬੁਰੀ ਤਰ੍ਹਾਂ ਝੁੰਬੜਦਾ ਹੈ। ਜੇ ਕਿਸੇ ਬੀਬੀ ਦੇ ਕੋਈ ਸੋਨਾ ਪਾਇਆ ਇਹ ਵਾਇਰਸ ਦੇਖ ਲਵੇ ਤਾਂ ਇਹ ਵਾਇਰਸ ਉਸ 'ਤੇ ਬਹੁਤ ਜ਼ਿਆਦਾ ਹਮਲਾ ਕਰਦਾ, ਉਨ੍ਹਾਂ ਚਿਰ ਹਮਲਾ ਕਰਦਾ ਰਹਿੰਦਾ ਜਿੰਨਾ ਚਿਰ ਉਹ ਬੀਬੀ ਹੈ ਜਿਹੜੀ ਆਪਣਾ ਸੋਨਾ ਇਸ ਵਾਇਰਸ ਨੂੰ ਭੇਂਟ ਨਾ ਕਰ ਦੇਵੇ। ਇਹ ਵਾਇਰਸ ਕਿਸੇ ਵਿਚਾਰਧਾਰਾ ਨੂੰ ਸਮਝਣ ਦੀ ਬਜਾਏ ਉਸ ਵਿਚਾਰਧਾਰਾ 'ਤੇ ਰੁਮਾਲੇ ਪਾਉਣ ਦੀ ਆਮ ਕਰਕੇ ਸਾਨੂੰ ਸਲਾਹ ਦਿੰਦਾ ਦੇਖਿਆ ਜਾ ਸਕਦਾ। ਇਹ ਵਾਇਰਸ ਬਹੁਤ ਮਹਿੰਗੇ ਮਹਿੰਗੇ ਆਪਣੇ ਇਲਾਜ ਵੀ ਦੱਸਦਾ ਹੈ ਵੀ ਇਸ ਜੋ ਵੀ ਕੋਈ ਤੁਹਾਨੂੰ ਬਿਮਾਰੀ ਹੈ ਜਾਂ ਕੁਛ ਹੈ ਉਸ ਵਾਇਰਸ ਨੂੰ ਕਿਵੇਂ ਹਟਾਇਆ ਜਾ ਸਕਦਾ, ਕਿਵੇਂ ਉਹਦਾ ਇਲਾਜ ਕੀਤਾ ਜਾ ਸਕਦਾ। ਇਹ ਬਹੁਤ ਬਹੁਤ ਮਹਿੰਗੇ ਨਾਮ ਵਰਗੇ ਕੁਛ ਇਲਾਜ ਵੀ ਦੱਸਦਾ, ਜਿਹੜੇ ਇਲਾਜਾਂ ਦੇ ਨਾਲ ਕਈ ਘਰ ਪੱਟੇ ਅਸੀਂ ਵੇਖੇ ਆ ਸਿਰ ਪੈਰ ਤੋਂ ਹੁੰਦੀਆਂ। ਇਹ ਵਾਇਰਸ ਉਸ ਵਿਚਾਰਧਾਰਾ ਨੂੰ ਸੁਣਨ ਤੋਂ ਵੀ ਰੋਕਦਾ ਜਿਹੜੀ ਵਿਚਾਰਧਾਰਾ ਦਾ ਸਿੱਖ ਧਰਮ ਦੇ ਨਾਲ ਸੰਬੰਧ ਹੈ ਅਤੇ ਜਿਹਨੂੰ ਸੁਣਨਾ ਸਿੱਖ ਧਰਮ ਵਾਸਤੇ ਬੜਾ ਜ਼ਰੂਰੀ ਹੈ, ਪਰ ਇਹ ਵਾਇਰਸ ਉਹਨੂੰ ਸੁਣਨ ਨਹੀਂ ਦਿੰਦਾ। ਜਦੋਂ ਕਿਤੇ ਸੁਣਨ ਦਾ ਸਾਡੇ ਕੋਲ ਟਾਈਮ ਹੁੰਦਾ ਤਾਂ ਇਹ ਵਾਇਰਸ ਆਪਣੀਆਂ ਕਹਾਣੀਆਂ ਅਤੇ ਆਪਣੀਆਂ ਹੀ ਕਰਾਮਾਤਾਂ ਸੁਣਾਉਣ 'ਚ ਵਿਸ਼ਵਾਸ ਰੱਖਦਾ। ਇਹ ਵਾਇਰਸ ਆਮ ਕਰਕੇ ਚਿੱਟਾ ਰੰਗ ਪਸੰਦ ਕਰਦਾ, ਬਹੁਤ ਵੱਡਾ ਖੁੱਲ੍ਹੇ ਰੰਗ ਦਾ ਇੱਕ ਕੈਪ ਆਪਣੇ ਸਰੀਰ 'ਤੇ ਇਹ ਪਾ ਕੇ ਰੱਖਦਾ ਅਤੇ ਇਸ ਤੋਂ ਇਹਨੂੰ ਪਛਾਣਿਆ ਜਾ ਸਕਦਾ। ਇਸ ਵਾਇਰਸ ਦਾ ਸਰਗਣਾ ਅਮਰੀਕਾ ਤੋਂ ਲਿਆਂਦਾ ਗਿਆ ਸੀ। ਉਸ ਵਾਇਰਸ ਦੇ ਆਖੇ ਲੱਗ ਕੇ ਹੀ ਪਿਛਲੇ ਦਿਨਾਂ 'ਚ ਇਹ ਵਾਇਰਸ ਬਾਹਰ ਨਿਕਲਿਆ ਅਤੇ ਇਸ ਵਾਇਰਸ ਨੇ ਇਕੱਠੇ ਹੋ ਕੇ ਇੱਕ ਸਭਾ ਕੀਤੀ ਅਤੇ ਇੱਕ ਖਾਸ ਪਾਰਟੀ ਵਾਸਤੇ ਇਸ ਵਾਇਰਸ ਨੇ ਸਮਰਥਨ ਦੇਣ ਵਾਸਤੇ ਵੀ ਆਮ ਜਨਤਾ ਨੂੰ ਅਪੀਲ ਕੀਤੀ, ਕਿਉਂਕਿ ਅਸਲ 'ਚ ਉਹ ਜਿਹੜੀ ਪਾਰਟੀ ਹੈ ਜਿਨ੍ਹਾਂ ਨੂੰ ਇਹਨਾਂ ਨੇ ਅਪੀਲ ਕੀਤੀ ਹੈ ਇਸ ਵਾਇਰਸ ਨੇ ਬਈ ਉਸ ਪਾਰਟੀ ਦਾ ਆਪਾਂ ਸਮਰਥਨ ਕਰਨਾ ਹੈ, ਉਸ ਪਾਰਟੀ ਕੋਲ ਇੱਕ ਇਹੋ ਜਿਹੀ ਕਮੇਟੀ ਹੈ ਜਿਹੜੀ ਕਮੇਟੀ ਇਸ ਵਾਇਰਸ ਨੂੰ ਵਧਾਉਣ ਪਿੱਛੇ ਇਹਨੂੰ ਪਾਲਣ ਪਿੱਛੇ ਇਹਦੇ ਸਾਰੇ ਪੁਸ਼ਟ ਪਨਾਹੀ ਕਰਨ ਪਿੱਛੇ ਉਸ ਦਾ ਹੀ ਹੱਥ ਹੁੰਦਾ ਅਤੇ ਉਸ ਪਾਰਟੀ ਦਾ ਉਸ 'ਤੇ ਕਬਜ਼ਾ ਹੋਣ ਕਰਕੇ ਇਸ ਵਾਇਰਸ ਨੂੰ ਵਧਾਉਣ ਵਾਸਤੇ ਉਹਦਾ ਸਾਰਾ ਕੁਝ ਸਮਰਪਿਤ ਹੋਣ ਕਰਕੇ ਇਹ ਵਾਇਰਸ ਉਸ ਨੂੰ ਸਮਰਥਨ ਦੇਣ ਵਾਸਤੇ ਵੀ ਪਿਛਲੇ ਦਿਨਾਂ 'ਚ ਦੇਖਿਆ ਗਿਆ। ਇਹ ਵਾਇਰਸ ਆਮ ਕਰਕੇ ਸੰਗਮਰਮਰ ਦੇ ਘਰਾਂ 'ਚ ਰਹਿੰਦਾ। ਇਸ ਨੇ ਪਿਛਲੀਆਂ ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਸੀ, ਇਤਿਹਾਸਕ ਕੋਈ ਸਿੱਖ ਧਰਮ ਦੇ ਨਾਲ ਜੁੜੇ ਹੋਏ ਅਸਥਾਨ ਸੀ ਉਹਨਾਂ ਨੂੰ ਨੇਸ਼ਤੋ ਨਾਬੂਦ ਕਰ ਦਿੱਤਾ, ਉਹਨਾਂ ਨੂੰ ਢਾਹ ਦਿੱਤਾ ਅਤੇ ਇਸ ਵਾਇਰਸ ਨੇ ਉਸ ਥਾਂ 'ਤੇ ਆਪਣੇ ਰਹਿਣ ਵਾਸਤੇ ਬਹੁਤ ਸੁਰੱਖਿਅਤ ਥਾਂ ਬਣਾ ਲਿਆ ਜਿਸ 'ਚੋਂ ਇਹ ਵਾਇਰਸ ਫੈਲਣ ਦੀ ਸਮਰੱਥਾ ਰੱਖਦਾ। ਇੱਕ ਵਾਇਰਸ ਦੀ ਆਪਾਂ ਹੋਰ ਗੱਲ ਕਰਾਂਗੇ, ਕਿਉਂਕਿ ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਜਦੋਂ ਵੀ ਕਿਤੇ ਮੀਂਹ ਪੈਂਦਾ ਤਾਂ ਕੀੜੇ ਉਹਨਾਂ ਦੇ ਫੰਗ ਲੱਗ ਜਾਂਦੇ ਆ ਅਤੇ ਸਿਉਂਕ ਦੇ ਵੀ ਫੰਗ ਪੰਖ ਨਿਕਲੇ ਆਉਂਦੇ ਆ ਅਤੇ ਹੋਰ ਵੀ ਕਈ ਕਿਸਮ ਦੇ ਖੰਭਾਂ ਵਾਲੇ ਜਿਹੜੇ ਕੀਟਾਣੂ ਆ ਉਹ ਉਦੋਂ ਆਮ ਕਰਕੇ ਪ੍ਰਾਣੀ ਪਾਏ ਜਾਂਦੇ ਆ ਕਿਉਂਕਿ ਬਾਰਿਸ਼ ਦੇ ਨਾਲ ਉਹ ਨਿਕਲਦੇ ਆ।
ਪਰ ਇੱਕ ਵਾਇਰਸ ਇਹੋ ਜਿਹਾ ਜਿਹੜਾ ਸਦਾ ਬਹਾਰ ਵਾਇਰਸ ਆ, ਉਹ ਹਰ ਵੇਲੇ ਹਰ ਥਾਂ ਤੇ ਹਰ ਪਾਲੀਟੀਸ਼ੀਅਨ ਦੇ ਕੋਲ ਪਾਇਆ ਜਾਂਦਾ। ਉਸ ਵਾਇਰਸ ਦੇ ਮਰੀਜ਼ ਪਿਛਲੇ ਦਿਨਾਂ 'ਚ ਸਟੇਜ ਤੋਂ ਹੀ ਉਸ ਵਾਇਰਸ ਦੀ ਮਰੀਜ਼ ਹੋਣ ਦਾ ਮੁਜ਼ਾਹਰਾ ਕਰਦੇ ਦੇਖੇ ਗਏ ਆ। ਇਹ ਵਾਇਰਸ ਬਹੁਤੀ ਕਰਕੇ ਮਜੀਠੀਏ ਅਤੇ ਪਟਿਆਲੇ ਪਾਇਆ ਗਿਆ, ਪਰ ਉਹ ਮਜੀਠੀਏ ਤੋਂ ਪਟਿਆਲੇ ਤੋਂ ਆਪਣੇ ਸਥਾਨ ਛੱਡ ਕੇ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਪਹੁੰਚ ਗਿਆ। ਉੱਥੇ ਜਾ ਕੇ ਇਸ ਨੇ ਆਪਣਾ ਜਿਹੜਾ ਰੰਗ ਹੈ ਉਹ ਦਿਖਾਇਆ, ਅਤੇ ਉਹਦੇ ਤੋਂ ਲੋਕ ਬੜੇ ਖੁਸ਼ ਹੋਏ ਆ, ਕਿਉਂਕਿ ਇਹ ਵਾਇਰਸ ਨੇ ਸਟੇਜ ਤੋਂ ਹੀ ਆਪਣਾ ਅਭਿਨੈ ਕੀਤਾ। ਇਹ ਵਾਇਰਸ ਦਾਅਵੇ ਬੜੇ ਕਰਦਾ, ਪਰ ਕਦੇ ਵੀ ਜੇਕਰ ਇਸ ਨੂੰ ਕੋਈ ਚੈਲੰਜ ਕਰਦਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਕਸ਼ੀਲਾਂ ਵੱਲੋਂ ਅਤੇ ਹੋਰ ਸਾਥੀਆਂ ਵੱਲੋਂ ਇਸ ਵਾਇਰਸ ਨੂੰ ਚੈਲੰਜ ਕੀਤਾ ਗਿਆ ਕਿ ਸਾਡੀਆਂ ਸ਼ਰਤਾਂ ਨੇ ਕੁਝ, ਉਹਨਾਂ 'ਚੋਂ ਜੇਕਰ ਇੱਕ ਵੀ ਸ਼ਰਤ ਤੂੰ ਪੂਰੀ ਕਰ ਦੇਵੇਂ ਤਾਂ ਅਸੀਂ ਤੈਨੂੰ ਵਾਇਰਸ ਮੰਨਣ ਵਾਸਤੇ ਤਿਆਰ ਹਾਂ, ਅਸੀਂ ਵੀ ਤੇਰੇ ਮਰੀਜ਼ ਬਣ ਜਾਵਾਂਗੇ, ਤੂੰ ਸਾਡੇ ਅੰਦਰ ਵੀ ਪ੍ਰਵੇਸ਼ ਕਰ ਸਕਦਾ। ਪਰ ਇਹ ਵਾਇਰਸ ਦਾਅਵੇ ਹੀ ਕਰਦਾ, ਇਹ ਸਬੂਤ ਕੋਈ ਵੀ ਪੇਸ਼ ਅੱਜ ਤੱਕ ਨਹੀਂ ਕਰ ਸਕਿਆ ਅਤੇ ਨਾ ਹੀ ਇਹ ਕੋਈ ਵੀ ਸਬੂਤ ਪੇਸ਼ ਕਰ ਸਕਦਾ। ਇਸ ਵਾਇਰਸ ਦੀ ਲਾਗ ਆਮ ਕਰਕੇ ਪਾਲੀਟੀਸ਼ਨਾਂ ਅਤੇ ਉਹਨਾਂ ਦੇ ਪਰਿਵਾਰਾਂ ਤੱਕ ਜ਼ਿਆਦਾ ਸੀਮਿਤ ਰਹਿੰਦੀ ਹੈ। ਬਹੁਤੀ ਕਰਕੇ ਇਹ ਸ਼ਹਿਰਾਂ 'ਚ ਪਿੰਡਾਂ ਨਾਲੋਂ ਵੱਧ ਪਾਇਆ ਜਾਂਦਾ, ਪੜ੍ਹਿਆ ਲਿਖਿਆਂ 'ਚ ਇਹ ਵਾਇਰਸ ਅਨਪੜ੍ਹਾਂ ਨਾਲੋਂ ਵੀ ਵੱਧ ਪਾਇਆ ਜਾਂਦਾ, ਇਸ ਦੇ ਲੱਛਣ ਉਹਨਾਂ 'ਚ ਜ਼ਿਆਦਾ ਵੇ। ਇਹ ਵਾਇਰਸ ਆਪਣੇ ਫੈਲਣ ਦੀਆਂ ਨਿਸ਼ਾਨੀਆਂ ਆਪਣੇ ਮਰੀਜ਼ਾਂ ਨੂੰ ਆਪਣੇ ਸਰੀਰ ਨਾਲ ਬੰਨ੍ਹਣ ਲਈ ਆਖਦਾ, ਭਾਵੇਂ ਉਹ ਗਲ ਵਿੱਚ ਹੋਣ, ਭਾਵੇਂ ਉਹ ਸਾਡੀ ਡੌਲੇ 'ਤੇ ਜਾਂ ਬਾਂਹ 'ਤੇ ਬੰਨ੍ਹੀਆਂ ਹੋਣ, ਚਾਹੇ ਉਹ ਨਿਸ਼ਾਨੀਆਂ ਸਾਡੇ ਕਿਸੇ ਵੀ ਸਰੀਰ ਦੇ ਹੋਰ ਹਿੱਸੇ 'ਤੇ ਬੰਨ੍ਹੀਆਂ ਹੋਣ। ਇਹ ਵਾਇਰਸ ਕਈ ਵਾਰੀ ਮੱਥੇ 'ਤੇ ਵੀ ਹਮਲਾ ਕਰਦਾ ਅਤੇ ਕਈ ਵਾਰੀ ਹੋਰ ਸਰੀਰ ਦੇ ਹਿੱਸਿਆਂ 'ਤੇ ਵੀ ਇਹ ਵਾਇਰਸ ਹਮਲਾ ਕਰਦਾ ਦੇਖਿਆ ਗਿਆ। ਸਾਥੀਓ, ਇਸ ਵਾਇਰਸ ਦਾ ਇੱਕ ਵਿਗਿਆਨਿਕ ਇਲਾਜ ਆ, ਆਪਾਂ ਉਹਦੀ ਗੱਲ ਵੀ ਕਰਨੀ ਹੈ। ਇਹ ਵਾਇਰਸ ਸਾਨੂੰ ਜਿਹੜਾ ਘਾਸਾ ਸਾਡੇ 'ਤੇ ਪਿਆ ਹੋਇਆ, ਜਿਹੜੀ ਜ਼ਿੰਦਗੀ ਅਸੀਂ ਜਿਉਣ ਲੱਗੇ ਹੋਏ ਹਾਂ, ਜਿਹੜੀ ਵੀ ਜ਼ਿੰਦਗੀ ਅਸੀਂ ਹੁਣ ਤੱਕ ਜਿਉਂ ਰਹੇ ਹਾਂ, ਜਿਹੋ ਜਿਹਾ ਸਾਡਾ ਰਹਿਣ ਸਹਿਣ ਢੰਗ ਤਰੀਕਾ ਬਣਿਆ ਹੋਇਆ, ਉਹਨੂੰ ਬਦਲਣ ਤੋਂ ਇਸ ਵਾਇਰਸ ਨੂੰ ਬੜੀ ਐਲਰਜੀ ਆ। ਜੇਕਰ ਤੁਸੀਂ ਇਸ ਵਾਇਰਸ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਿਗਿਆਨਕ ਵਿਚਾਰਾਂ ਦੇ ਧਾਰਨੀ ਹੋਣਾ ਪਵੇਗਾ। 5 ਸਾਲਾਂ ਬਾਅਦ ਇਸ ਆਏ ਵਾਇਰਸ ਨੂੰ ਨਕਾਰਨਾ ਹੋਊਗਾ, ਇਸ ਵਾਇਰਸ ਨੂੰ ਸਵਾਲ ਕਰਨੇ ਹੋਣਗੇ, ਇਸ ਵਾਇਰਸ ਦੇ ਨਾਲ ਸਿੱਧੀ ਟੱਕਰ ਲੈਣੀ ਪਵੇਗੀ। ਇਹ ਵਾਇਰਸ ਆਮ ਕਰਕੇ RSS ਅਤੇ ਦੂਜਿਆਂ ਦੇ ਰੂਪ 'ਚ ਬਹੁਤ ਵੱਡੀ ਪੱਧਰ 'ਤੇ ਸਾਰੇ ਭਾਰਤ 'ਚ ਫੈਲ ਚੁੱਕਾ। ਇਸ ਵਾਇਰਸ ਨੂੰ ਪਿਛਲੇ ਸਮੇਂ 'ਚ ਅਸੀਂ ਬੁਰਕਾਧਾਰੀ ਕੁੜੀਆਂ 'ਤੇ ਹਮਲਾ ਕਰਦੇ ਹਾਂ ਅਤੇ ਹੋਰ ਕਈ ਕਾਲਜਾਂ 'ਚ ਅਤੇ ਹੋਰ ਇਹੋ ਜਿਹੀਆਂ ਗਤੀਵਿਧੀਆਂ ਕਰਦੇ ਹਾਂ ਦੇਖਿਆ। ਇਸ ਵਾਇਰਸ ਨੂੰ ਖਤਮ ਕਰਨ ਵਾਸਤੇ ਸਾਨੂੰ ਇਸੇ ਦਵਾਈ ਦੀ ਲੋੜ ਹੈ, ਜਿਹੜੀ ਵਿਗਿਆਨਕ ਤਰੀਕੇ ਦੇ ਨਾਲ ਤਰਕਸ਼ੀਲ ਸੁਸਾਇਟੀ ਵੱਲੋਂ ਤੁਹਾਨੂੰ ਦੱਸੀ ਗਈ ਹੈ। ਇਸ ਦਵਾਈ ਨੂੰ ਜੇਕਰ ਵਰਤਿਆ ਜਾਵੇ ਤਾਂ ਇਹ ਵਾਇਰਸ ਨੂੰ ਤੁਹਾਡੀ ਮਦਦ ਦੇ ਨਾਲ ਖਤਮ ਕੀਤਾ ਜਾ ਸਕਦਾ ਹੈ। ਬਹੁਤ ਧੰਨਵਾਦ, ਮਿਹਰਬਾਨੀ ਸਾਰੇ ਸਾਥੀਆਂ ਨੂੰ। ਸਾਥੀਓ, ਇੱਕ ਬੇਨਤੀ ਹੈ ਬਈ, ਇਹ ਆਪਾਂ ਰੋਜ਼ ਕੋਈ ਨਾ ਕੋਈ ਇੱਕ ਵੀਡੀਓ ਬਣਾਉਂਦੇ ਹਾਂ। ਅਗਲੀ ਵੀਡੀਓ ਆ ਜਿਹੜੀ, ਕੋਈ ਜਾਨਵਰ ਜਦੋਂ ਤੁਹਾਡੇ 'ਤੇ ਹਮਲਾ ਕਰਦਾ, ਜਿਵੇਂ ਕੁੱਤੇ, ਪਿਛਲੇ ਸਮੇਂ 'ਚ ਅਸੀਂ ਵੇਖਿਆ ਵੀ ਇੱਕ ਕੁੱਤਾ ਜਿਹੜਾ ਉਹ ਬੱਚੇ 'ਤੇ ਹਮਲਾ ਕਰਦਾ, ਉਹਦੀ ਮਾਂ ਉਹਨੂੰ ਛੁਡਾਉਣ ਦਾ ਯਤਨ ਕਰਦੀ ਆ। ਕੋਈ ਸਾਡੇ 'ਤੇ ਕੋਈ ਵੀ ਜਾਨਵਰ ਹਮਲਾ, ਭਾਵੇਂ ਉਹ ਜੰਗਲੀ ਜਾਨਵਰ ਵੀ ਹੋਵੇ, ਉਸ ਜਾਨਵਰ ਦੇ ਹਮਲੇ ਤੋਂ ਕਿਵੇਂ ਬਚਣਾ, ਆਪਾਂ ਇਹਦੀ ਅਗਲੀ ਵੀਡੀਓ ਬਣਾਵਾਂਗੇ। ਸਾਰੇ ਸਾਥੀ, ਉਸ ਵੀਡੀਓ ਨੂੰ ਦੇਖਣ ਵਾਸਤੇ ਕਿਰਪਾ ਕਰਕੇ ਸਬਸਕ੍ਰਾਈਬ ਅਤੇ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮਿਹਰਬਾਨੀ, ਬਹੁਤ ਧੰਨਵਾਦ ਸਾਰੇ ਸਾਥੀਆਂ ਦਾ।